प्रेज द लॉर्ड, हालेलुया। सबको मेरी जय मसीह की। मैं प्रभु का धन्यवाद करती हूँ जो ऑनलाइन मीटिंग के दौरान आप इन गवाहियों को देखें जिन्होंने ऑनलाइन मीटिंग के दौरान प्रभु के दास के द्वारा कैसे अपने विश्वास से चंगाई को रिसीव किया। अगर आपके जीवन में भी कोई दुख है जहाँ आप परेशान हो तो आप हमारी ऑनलाइन मीटिंग को देखें जहाँ हमारे हेल्पलाइन नंबरों पर कॉल करें ताकि परमेश्वर आपके जीवन में भी अपनी इच्छा को पूरा करे। आमीन। परमेश्वर पिता जी का बहुत सारा थैंक्स करते हैं और धन्यवाद करते हैं और आओ वो खुदावन के किए हुए कम्मां नूं जो परमेश्वर ने बहुत सारे लोगों के जीवन च कम किया जिन्ना विश्वास किया वचन नूं सुनिया आ और वचन के अनुसार चले आ और आओ उन्हां टेस्टामनियां नूं उन्हां गवाहियां नूं सुनते हैं। और जो फस्ट गवाही आ इस सिस्टर का नाम राजा और पिंड मक्खण मिंडी के रहने वाले ने यह दस रहे ने कि जो इन्होंने बेटी अपने हाथ में जिन्हों फड़िया आया वा ये दस रहे ने कि इन्हों दे बेटी लूज मोशन की प्रॉब्लम हो गई और दस रहे ने कि लूज मोशन के कारण बुखार भी सीगा और बुखार के नाल दस रहे ने कि कुछ भी खा नहीं पा रहे थे और ये दस रहे असी बहुत ज़्यादा परेशान सीगे प्रॉब्लम दे विच सीगे बहुत जगह तो मेडिसिन भी ली लेकिन कोई भी आराम नहीं आ रहा सीगा और ये दस रहे असी परेशान होकर बैठे सी तो जिस दिन संगती चल रही थी तो ऑनलाइन इन्होंने संगती नूं देखिया और खुदा दे दास उहदे विच हीलिंग कर रहे सी बीमारियों के लिए बोल रहे सी कि जो किसी नूं बीमारी आ हालात आ और यीशु दे नाम च जो फ्री हो रहे ने तो ये दस रहे ने कि मैं और मेरे पति ने अपनी बच्ची दे लई विश्वास किया और हीलिंग नूं रिसीव किया कि परमेश्वर मेरी बच्ची दे जीवन चों बिल्कुल तुसीं इन्हां नूं वधिया कर चुके हो और ये दस रहे ने जिस दिन ही विश्वास किया रिसीव किया अपनी बेटी दे लई और ये दस रहे ने कि शाम के टाइम ही परमेश्वर ने जो बेटी नूं लूज मोशन की प्रॉब्लम सी जो बुखार की प्रॉब्लम सी जो कुछ खा नहीं पा रहे सी तो परमेश्वर ने उस दिन ही इन्हां नूं आज़ाद कर दिता और इस गवाही दे लई परमेश्वर दा असीं बहुत सारा थैंक्स करांगे यीशु दे नाम दे विच। और दूसरी टेस्टामनी आ इस सिस्टर का नाम मनदीप और पिंड वल्ला दे रहने वाले ने ये दस रहे ने कि इन्हां दी जो रीढ़ की हड्डी दे विच दब लग गई और दब होने के कारण दस रहे ने कि उठन बैठन विच बहुत ज़्यादा प्रॉब्लम आ रही सी कोई भी काम कर रहे से तो बहुत ज़्यादा दर्द हो रही सी और इन्होंने दस्या कि मेडिसिन तो ली लेकिन कितों भी फर्क नहीं पै रहा सीगा और ये दस रहे ने कि जिस दिन प्रभु पोज सीगा और खुदा दे दास ने उन्होंने मुख तो परमेश्वर की आत्मा ने बोलिया कि जो अज इस प्रभु भोज न पूरे मन तो विश्वास नाल ग्रहण करेगा लेगा और निश्चय जो बीमारी या हालात या और विश्वास दे नाल लेगा तो शिफा नू पाएगा और ये दस रहे ने कि मैं उस दिन प्रभु भोज न जो सबना बोलिया गया सीगा कि अपने घर विच तुसीं इस तरह बना के रख लेना और इन्होंने रखिया और विश्वास दे नाल उस प्रभु भोज न और पवित्र ब्लड न जो प्रभु यीशु मसीह का लहू साडे लई बहाया गया आ उस दे विच इन्हां ने लिया तो जदों ही लिया तो दस रहे ने लेंद्या सारी उस दिन ही परमेश्वर ने इन्हों जो रीढ़ की हड्डी दर्द सीगा जो काम करने में प्रॉब्लम आ रही थी उस दिन ही परमेश्वर ने इन्हों बिल्कुल फ्री कर दिता हुण ये बिल्कुल फ्री ने आज़ाद ने और अपने सारा काम कार भी कर रहे हैं और यीशु के सामर्थी नाम के इस गवाही के लिए परमेश्वर का बहुत सारा थैंक्स करांगे यीशु के नाम। और तीसरी गवाही आ इस सिस्टर का नाम आ परमजीत और ये पिंड खन्ना चमारा के रहने वाले ने यह दस रहे ने कि मेरी गर्दन दे विच्चों दी दर्द हो के मोरां वल नूं जा रही सी और बहुत ज़्यादा दर्द सीगे और दर्द के कारण बहुत ज़्यादा ये मुश्किल दे विच्च परेशान सीगे और ये दस रहे ने कि जिस दिन संगती सी तो ऑनलाइन संगती देख रहे सी और खुदा दे दास ने बोलिया कि
ਜਿਸ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਉਹ ਆਪਣੇ ਆਪਣੇ ਮਤਲਬ ਕਿ ਸਰੀਰ ਉੱਤੇ ਉਹ ਅੰਗ ਉੱਤੇ ਹੱਥ ਰੱਖਣ। ਔਰ ਖੁਦਾ ਦੇ ਦਾਸ ਨੇ ਮੁੱਖ ਤੋਂ ਪਰਮੇਸ਼ੁਰ ਨੇ ਬੋਲਿਆ ਕਿ ਪਰਮੇਸ਼ੁਰ ਦਾ ਆਤਮਾ ਮੈਨੂੰ ਦੱਸ ਰਿਹਾ ਹੈ ਕਿ ਕਿਸੇ ਸਿਸਟਰ ਦੇ ਜਾਂ ਕਿਸੇ ਦੇ ਜੀਵਨ ਦੇ ਵਿੱਚ ਮੋਹਰਾਂ ਵਿੱਚ ਦਰਦ ਆ ਔਰ ਗਰਦਨ ਵਿੱਚ ਦਰਦ ਆ ਔਰ ਯਿਸੂ ਦੇ ਨਾਮ 'ਚ ਅੱਜ ਉਹ ਫਰੀ ਹੋ ਰਹੇ ਨੇ। ਔਰ ਇਸ ਸਿਸਟਰ ਨੇ ਬੋਲਿਆ ਕਿ ਮੈਂ ਉਸੇ ਟਾਈਮ ਹੀ ਆਪਣੇ ਹੱਥ ਰੱਖਿਆ ਔਰ ਵਿਸ਼ਵਾਸ ਕੀਤਾ ਪਰਮੇਸ਼ੁਰ 'ਤੇ, ਔਰ ਜੋ ਖੁਦਾ ਦੇ ਦਾਸ ਨੇ ਹੀਲਿੰਗ ਕਰ ਰਹੇ ਸੀ ਤਾਂ ਮੈਂ ਵਿਸ਼ਵਾਸ ਕੀਤਾ, ਔਰ ਵਿਸ਼ਵਾਸ ਕਰਨ ਦੇ ਨਾਲ ਨਾਲ ਹੀ ਉਸੇ ਵੇਲੇ ਪਰਮੇਸ਼ੁਰ ਨੇ ਇਹਨਾਂ ਨੂੰ ਇਸ ਦਰਦ ਤੋਂ, ਇਸ ਪ੍ਰੋਬਲਮ ਤੋਂ ਵੀ ਆਜ਼ਾਦ ਕਰ ਦਿੱਤਾ ਯਿਸੂ ਦੇ ਸਾਮਰਥੀ ਔਰ ਜ਼ਿੰਦਾ ਨਾਮ ਦੇ ਵਿੱਚ। ਔਰ ਨੈਕਸਟ ਗਵਾਹੀ ਆ, ਇਹ ਸਿਸਟਰ ਦਾ ਨਾਮ ਸੰਦੀਪ ਆ ਔਰ ਇਹ ਪਿੰਡ ਦੌਰੇ ਨੰਗਲ ਦੇ ਰਹਿਣ ਵਾਲੇ ਨੇ। ਇਹ ਦੱਸ ਰਹੇ ਨੇ ਕਿ ਇਹਨਾਂ ਦੇ ਲੀਵਰ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ ਔਰ ਦਰਦ ਦੇ ਕਾਰਨ ਬਹੁਤ ਜ਼ਿਆਦਾ ਇਹਨਾਂ ਨੂੰ ਭਿਆਨਕ ਦਰਦ ਹੋ ਰਹੀ ਸੀ। ਤਾਂ ਦੱਸ ਰਹੇ ਨੇ ਕਿ ਔਨਲਾਈਨ ਸੰਗਤੀ ਦੇਖ ਰਹੇ ਸੀ, ਤਾਂ ਜਦੋਂ ਸੰਗਤੀ ਦੇ ਰਹੇ ਸੀ ਤਾਂ ਖੁਦਾ ਦੇ ਦਾਸ ਜਦੋਂ ਹੀਲਿੰਗ ਕਰ ਰਹੇ ਸੀ ਸਭਨਾ ਬਿਮਾਰੀਆਂ ਦੇ ਲਈ ਬੋਲ ਰਹੇ ਸੀ, ਤਾਂ ਇਹਨਾਂ ਨੇ ਰਿਸੀਵ ਕੀਤਾ ਕਿ ਪਰਮੇਸ਼ੁਰ ਇਹ ਜੋ ਮੇਰੇ ਪੇਟ ਦੇ ਵਿੱਚ ਜੋ ਲੀਵਰ ਦੇ ਵਿੱਚ ਦਰਦ ਹੋ ਰਹੀ ਆ ਔਰ ਯਿਸੂ ਦੇ ਨਾਮ 'ਚ ਮੈਂ ਫਰੀ ਹੋ ਚੁੱਕੀ ਹਾਂ, ਪਰਮੇਸ਼ੁਰ ਤੇਰੇ ਦਾਸ ਦੇ ਦੁਆਰਾ ਜੋ ਹੀਲਿੰਗ ਹੋਈ ਆ, ਤਾਂ ਇਹਨਾਂ ਨੇ ਰਿਸੀਵ ਕੀਤਾ ਔਰ ਪਰਮੇਸ਼ੁਰ ਨੇ ਇਹਨਾਂ ਨੂੰ ਇਸ ਦਰਦ ਤੋਂ, ਇਸ ਪ੍ਰੋਬਲਮ ਤੋਂ ਉਸੇ ਵੇਲੇ ਹੀ ਆਜ਼ਾਦ ਕਰ ਦਿੱਤਾ। ਔਰ ਜੋ ਇਹਨਾਂ ਦੇ ਨਾਲ ਖੜ੍ਹੇ ਨੇ ਇਹਨਾਂ ਦੇ ਪਾਪਾ ਜੀ ਨੇ ਔਰ ਇਹਨਾਂ ਦੀ ਵੀ ਟੈਸਟਮਨੀ ਆ, ਇੱਕ ਮਹੀਨੇ ਤੋਂ ਇਹਨਾਂ ਦੀ ਬਾਂਹ ਵਿੱਚ ਦਰਦ ਸੀਗਾ ਬਹੁਤ ਜ਼ਿਆਦਾ ਔਰ ਕੋਈ ਵੀ ਕੰਮ ਕਾਰ ਨਹੀਂ ਕਰ ਪਾ ਰਹੇ ਸੀ, ਕੋਈ ਚੀਜ਼ ਉਠਾ ਨਹੀਂ ਪਾ ਰਹੇ ਸੀਗੇ। ਬਹੁਤ ਸਾਰੀ ਇਹਨਾਂ ਨੇ ਮੈਡੀਸਨ ਵੀ ਲੈ ਕੇ ਵੇਖੀ ਪਰ ਕਿਤੋਂ ਵੀ ਫਰਕ ਨਹੀਂ ਪੈ ਰਿਹਾ ਸੀਗਾ। ਔਰ ਇਹ ਦੱਸ ਰਹੇ ਨੇ ਕਿ ਜਦੋਂ ਖੁਦਾ ਦੇ ਦਾਸ ਹੀਲਿੰਗ ਕਰ ਰਹੇ ਸੀ ਤਾਂ ਮੈਂ ਆਪਣੀ ਬਾਂਹ ਦੇ ਉੱਪਰ ਹੱਥ ਰੱਖਿਆ ਔਰ ਵਿਸ਼ਵਾਸ ਕੀਤਾ ਕਿ ਪਰਮੇਸ਼ੁਰ ਜੋ ਤੇਰੇ ਦਾਸ ਬੋਲ ਰਹੇ ਨੇ, ਮੈਂ ਵਿਸ਼ਵਾਸ ਕਰਦਾ ਹਾਂ ਕਿ ਮੈਂ ਅੱਜ ਬਿਲਕੁਲ ਵਧੀਆ ਹੋ ਚੁੱਕਾ ਹਾਂ। ਤਾਂ ਜਦੋਂ ਹੀ ਇਹਨਾਂ ਨੇ ਵਿਸ਼ਵਾਸ ਕੀਤਾ ਔਰ ਹੱਥ ਨੂੰ ਜਦੋਂ ਹਟਾਇਆ ਤਾਂ ਇਹਨਾਂ ਨੇ ਦੱਸਿਆ ਕਿ ਉਸੇ ਵੇਲੇ ਹੀ ਮੇਰੀ ਜੋ ਇੱਕ ਮਹੀਨੇ ਤੋਂ ਦਰਦ ਸੀਗਾ ਪਰਮੇਸ਼ੁਰ ਦੇ ਆਤਮਾ ਨੇ ਮੈਨੂੰ ਛੂਇਆ ਔਰ ਉਸੇ ਵੇਲੇ ਹੀ ਆਜ਼ਾਦ ਕਰ ਦਿੱਤਾ ਯਿਸੂ ਦੇ ਸਾਮਰਥੀ ਨਾਮ 'ਚ। ਔਰ ਇਸ ਗਵਾਹੀ ਦੇ ਲਈ ਵੀ ਪਰਮੇਸ਼ੁਰ ਦਾ ਬਹੁਤ ਸਾਰਾ ਆਪਾਂ ਥੈਂਕਸ ਕਰਾਂਗੇ, ਧੰਨਵਾਦ ਕਰਾਂਗੇ। ਔਰ ਜੋ ਨੈਕਸਟ ਗਵਾਹੀ ਆ, ਇਸ ਸਿਸਟਰ ਦਾ ਨਾਮ ਪ੍ਰੀਆ ਆ ਔਰ ਇਹ ਭਗਵਾਨ ਦੇ ਰਹਿਣ ਵਾਲੇ ਨੇ। ਇਹ ਦੱਸ ਰਹੇ ਨੇ ਕਿ ਇਹਨਾਂ ਦੀ ਕਮਰ ਵਿੱਚ, ਲੱਕ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ। ਤਾਂ ਇਹ ਦੱਸ ਰਹੇ ਨੇ ਕਿ ਉਸੇ ਟਾਈਮ ਹੀ ਖੁਦਾ ਦੇ ਦਾਸ ਨੇ ਬੋਲਿਆ, ਜੋ ਔਨਲਾਈਨ ਅਸੀਂ ਸੰਗਤੀ ਦੇਖ ਰਹੇ ਸੀ ਤਾਂ ਉਹਨਾਂ ਨੇ ਬੋਲਿਆ ਕਿ ਜਿਸ ਜਿਸ ਨੂੰ ਪ੍ਰੋਬਲਮ ਆ ਉਹ ਆਪਣੀ ਉਸ ਜਗ੍ਹਾ 'ਤੇ ਹੱਥ ਰੱਖੋ ਔਰ ਵਿਸ਼ਵਾਸ ਦੇ ਨਾਲ ਇਸ ਹੀਲਿੰਗ ਨੂੰ ਰਿਸੀਵ ਕਰਨਾ। ਔਰ ਇਹਨਾਂ ਨੇ ਸਿਸਟਰ ਨੇ ਆਪਣੇ ਲੱਕ ਵਿੱਚ ਹੱਥ ਰੱਖਿਆ ਔਰ ਰਿਸੀਵ ਕੀਤਾ ਕਿ ਪਰਮੇਸ਼ੁਰ ਜੋ ਤੇਰੇ ਦਾਸ ਬੋਲ ਰਹੇ ਨੇ, ਮੈਂ ਵਿਸ਼ਵਾਸ ਕਰਦੀ ਹਾਂ ਕਿ ਮੈਂ ਬਿਲਕੁਲ ਫਰੀ ਹੋ ਚੁੱਕੀ ਹਾਂ। ਔਰ ਉਸ ਤੋਂ ਪਹਿਲੇ ਕੰਮ ਕਰਨ ਵਿੱਚ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆ ਰਹੀ ਸੀ, ਉੱਠਣ ਬੈਠਣ ਵਿੱਚ ਪ੍ਰੋਬਲਮ ਸੀ, ਔਰ ਜਦੋਂ ਹੀ ਇਹਨਾਂ ਨੇ ਰਿਸੀਵ ਕੀਤਾ ਔਰ ਪਰਮੇਸ਼ੁਰ ਨੇ ਉਸੇ ਵੇਲੇ ਹੀ ਉਹ ਲੱਕ ਦੀ ਦਰਦ ਤੋਂ ਆਜ਼ਾਦ ਕਰ ਦਿੱਤਾ ਯਿਸੂ ਦੇ ਸਾਮਰਥੀ ਔਰ ਜ਼ਿੰਦਾ ਨਾਮ ਦੇ ਵਿੱਚ। ਔਰ ਇਸ ਗਵਾਹੀ ਦੇ ਲਈ ਵੀ ਪਰਮੇਸ਼ੁਰ ਦਾ ਬਹੁਤ ਸਾਰਾ ਥੈਂਕਸ ਕਰਾਂਗੇ, ਧੰਨਵਾਦ ਕਰਾਂਗੇ। ਔਰ ਜੋ ਨੈਕਸਟ ਗਵਾਹੀ ਆ, ਇਸ ਸਿਸਟਰ ਦਾ ਨਾਮ ਸੋਨੀਆ ਔਰ ਰਜਿੰਦਰ ਨਗਰ ਦੇ ਰਹਿਣ ਵਾਲੇ ਨੇ। ਇਹ ਦੱਸ ਰਹੇ ਨੇ ਕਿ ਇਹਨਾਂ ਨੂੰ ਖਾਂਸੀ, ਜ਼ੁਕਾਮ ਔਰ ਨਾਲ ਦੀ ਨਾਲ ਬੁਖਾਰ ਵੀ ਸੀਗਾ। ਔਰ ਜਿਵੇਂ ਸਭ ਜਾਣਿਆਂ ਨੂੰ ਪਤਾ ਹੀ ਹੈ ਕਿ ਜਿਵੇਂ ਅੱਜ ਕੱਲ੍ਹ ਮੋਬਾਈਲ ਦੇ ਉੱਪਰ ਵੀ ਬਹੁਤ ਸਾਰੀ ਰਿੰਗ ਟਿਊਨ ਲੱਗੀ ਨੇ, ਹੈ ਨਾ, ਜੋ ਕਰੋਨਾ ਵਾਇਰਸ ਚੱਲ ਰਿਹਾ ਆ, ਤਾਂ ਇਹਨਾਂ ਦੇ ਮਨ ਵਿੱਚ ਵੀ ਸੀਗਾ ਕਿ ਇਹ ਪ੍ਰੋਬਲਮ ਦੇ ਕਰਕੇ ਕੋਈ ਇਸ ਤਰ੍ਹਾਂ ਦਾ ਹਾਲਾਤ ਨਾ ਮੇਰੇ ਉੱਤੇ ਆਉਣ ਪਵੇ। ਲੇਕਿਨ ਇਹਨਾਂ ਨੇ ਪਰਮੇਸ਼ੁਰ 'ਤੇ ਵਿਸ਼ਵਾਸ ਕੀਤਾ ਔਰ ਖੁਦਾ ਦੇ ਦਾਸ ਜੋ ਔਨਲਾਈਨ ਸੰਗਤੀ ਕਰ ਰਹੇ ਸੀ ਉਸ ਦਿਨ ਵੀ, ਤਾਂ ਇਹਨਾਂ ਨੇ ਰਿਸੀਵ ਕੀਤਾ ਔਰ ਖੁਦਾ ਦੇ ਦਾਸ ਨੇ ਬੋਲਿਆ ਕਿ ਹਰ ਇੱਕ ਬਿਮਾਰੀ ਤੋਂ, ਪ੍ਰੋਬਲਮ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਖਾਂਸੀ, ਬੁਖਾਰ ਔਰ ਜੋ ਵੀ ਤੁਹਾਨੂੰ ਪ੍ਰੋਬਲਮ ਆ ਤੁਸੀਂ ਫਰੀ ਹੋ ਰਹੇ ਹੋ। ਤਾਂ ਇਹਨਾਂ ਨੇ ਰਿਸੀਵ ਕੀਤਾ ਕਿ ਪਰਮੇਸ਼ੁਰ ਜੋ ਖੁਦਾ ਦੇ ਦਾਸ ਨੇ ਬੋਲਿਆ, ਮੈਂ ਵਿਸ਼ਵਾਸ ਕਰਦੀ ਹਾਂ ਅੱਜ ਹੀ ਤੁਸੀਂ ਮੈਨੂੰ ਬਿਲਕੁਲ ਫਰੀ ਕਰ ਚੁੱਕੇ ਹੋ, ਚੰਗਾ ਕਰ ਚੁੱਕੇ ਹੋ। ਤਾਂ ਇਹ ਦੱਸ ਰਹੇ ਨੇ ਕਿ ਉਸੇ ਦਿਨ ਹੀ ਪਰਮੇਸ਼ੁਰ ਨੇ ਇਹਨੇ ਸਭ ਪ੍ਰੋਬਲਮ ਤੋਂ ਮੈਨੂੰ ਵਧੀਆ ਕਰ ਦਿੱਤਾ, ਆਜ਼ਾਦ ਕਰ ਦਿੱਤਾ, ਇਹ ਹੁਣ ਬਿਲਕੁਲ ਠੀਕ ਨੇ ਯਿਸੂ ਦੇ ਸਾਮਰਥੀ ਔਰ ਪਵਿੱਤਰ ਨਾਮ ਦੇ ਵਿੱਚ। ਔਰ ਇਸ ਗਵਾਹੀ ਦੇ ਲਈ ਵੀ ਪਰਮੇਸ਼ੁਰ ਦਾ ਬਹੁਤ ਸਾਰਾ ਥੈਂਕਸ ਕਰਾਂਗੇ, ਧੰਨਵਾਦ ਕਰਾਂਗੇ। ਜੋ ਨੈਕਸਟ ਗਵਾਹੀ ਆ,
ਇਹ ਸਿਸਟਰ ਦਾ ਨਾਮ ਰਾਜ ਆ, ਪਿੰਡ ਮੱਖਣਵਿੰਡੀ ਦੇ ਰਹਿਣ ਵਾਲੇ ਨੇ। ਇਹ ਦੱਸ ਰਹੇ ਨੇ ਕਿ ਇਹਨਾਂ ਦੇ ਪੇਟ ਵਿੱਚ ਅਚਾਨਕ ਦਰਦ ਹੋਈ ਔਰ ਦਰਦ ਹੋਣ ਦੇ ਕਾਰਨ ਦੱਸ ਰਹੇ ਨੇ ਕਿ ਜਦੋਂ ਇਹਨਾਂ ਨੇ ਟੈਸਟ ਕਰਵਾਏ ਤਾਂ ਟੈਸਟ ਦੇ ਵਿੱਚ ਇਹਨਾਂ ਨੂੰ ਪੀਲੀਏ ਦੀ ਪ੍ਰੋਬਲਮ ਆਈ ਔਰ ਪੇਟ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਵੀ ਆਈ ਔਰ ਇਹ ਦੱਸ ਰਹੇ ਨੇ ਕੁਝ ਵੀ ਮਤਲਬ ਕਿ ਖਾ ਪੀ ਨਹੀਂ ਰਹੇ ਸੀਗੇ। ਇਹਨਾਂ ਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਉਲਟੀਆਂ ਵੀ ਹੋਣੀਆਂ ਸ਼ੁਰੂ ਹੋ ਗਈਆਂ, ਲੇਕਿਨ ਜਦੋਂ ਹੀ ਇਹਨਾਂ ਨੇ ਖੁਦਾ ਦੇ ਦਾਸ ਨਾਲ ਗੱਲ ਕੀਤੀ ਔਰ ਖੁਦਾ ਦੇ ਦਾਸ ਨੇ ਪਰਮੇਸ਼ੁਰ ਦੀ ਪਵਿੱਤਰ ਵਚਨਾਂ ਦੇ ਨਾਲ ਉਹ ਜ਼ਿੰਦਾ ਕਲਾਮ ਆ ਜੋ ਪਰਮੇਸ਼ੁਰ ਦਾ ਉਹਦੇ ਅਨੁਸਾਰ ਇਹਨਾਂ ਨੂੰ ਬਹੁਤ ਸਾਰਾ ਸਿਖਾਇਆ ਔਰ ਵਚਨਾਂ ਦੇ ਨਾਲ ਉਤਸ਼ਾਹਿਤ ਕੀਤਾ ਔਰ ਪ੍ਰੇਅਰ ਦੇ ਲਈ ਵੀ ਦੱਸਿਆ ਗਿਆ ਔਰ ਪਰਮੇਸ਼ੁਰ ਦੀ ਜੋ ਪ੍ਰੇਅਰ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਕਰਨੀ ਹੈ ਉਹਦੇ ਬਾਰੇ ਵੀ ਦੱਸਿਆ ਗਿਆ, ਵਚਨ ਦੇ ਅਨੁਸਾਰ ਵੀ ਦੱਸਿਆ ਗਿਆ। ਤਾਂ ਇਹਨਾਂ ਨੇ ਰਿਸੀਵ ਕੀਤਾ ਔਰ ਖੁਦਾ ਦੇ ਦਾਸ ਦੇ ਆਉਣ ਵਾਲਾ ਮੁੱਖ ਤੋਂ ਜੋ ਵਚਨ ਸੀਗਾ ਉਹਨੂੰ ਰਿਸੀਵ ਕੀਤਾ ਔਰ ਇਹ ਦੱਸ ਰਹੇ ਨੇ ਜਿਸ ਦਿਨ ਇਹਨਾਂ ਨੇ ਰਿਸੀਵ ਕੀਤਾ ਔਰ ਉਸ ਤੋਂ ਬਾਅਦ ਪਰਮੇਸ਼ੁਰ ਨੇ ਇਹਨਾਂ ਸਾਰੀਆਂ ਪ੍ਰੋਬਲਮਾਂ ਤੋਂ ਆਜ਼ਾਦ ਕੀਤਾ ਔਰ ਜਦੋਂ ਹੀ ਇਹਨਾਂ ਟੈਸਟ ਕਰਵਾਏ ਤਾਂ ਸਭ ਟੈਸਟ ਵੀ ਯਿਸੂ ਦੇ ਨਾਮ 'ਚ ਸਾਰੇ ਟੈਸਟ ਨੋਰਮਲ ਨੇ। ਹੁਣ ਕੋਈ ਪੀਲੀਆ ਨਹੀਂ ਆ, ਕੋਈ ਦਰਦ ਨਹੀਂ ਆ, ਕੋਈ ਇਨਫੈਕਸ਼ਨ ਨਹੀਂ ਆ, ਇਹ ਪੂਰੀ ਤਰ੍ਹਾਂ ਯਿਸੂ ਦੇ ਨਾਮ 'ਚ ਫ੍ਰੀ ਹੋ ਚੁੱਕੇ ਨੇ ਔਰ ਇਸ ਗਵਾਹੀ ਦੇ ਲਈ ਵੀ ਖੁਦਾ ਦਾ ਬਹੁਤ ਸਾਰਾ ਥੈਂਕਸ ਕਰਾਂਗੇ, ਧੰਨਵਾਦ ਕਰਾਂਗੇ ਔਰ ਇਹਨਾਂ ਗਵਾਹੀਆਂ ਦੇ ਲਈ ਮੈਂ ਪਰਮੇਸ਼ੁਰ ਦਾ ਬਹੁਤ ਸਾਰਾ ਥੈਂਕਸ ਕਰਦਾ ਹਾਂ ਔਰ ਧੰਨਵਾਦ ਕਰਦਾ ਹਾਂ ਔਰ ਯਿਸੂ ਦੇ ਸਾਮਰਥੀ ਔਰ ਪਵਿੱਤਰ ਨਾਮ 'ਚ ਮੰਗਦਾ ਹਾਂ। ਆਮੀਨ।